ਸਤਿ ਸ਼੍ਰੀ ਅਕਾਲ ਦੋਸਤੋ, ਬੀਕਾਨੇਰ ਦੇ ਵਿੱਚ ਪਹੁੰਚੇ ਹਾਂ ਅਤੇ ਬੀਕਾਨੇਰ ਦਾ ਉਹ ਹਸਪਤਾਲ ਦਿਖਾਉਣਾ ਜਿੱਥੇ ਆਪਾਂ ਗਏ ਬਠਿੰਡਾ ਤੋਂ ਜਿਹੜੀ ਚੱਲਦੀ ਹੈ ਕੈਂਸਰ ਟ੍ਰੇਨ ਹੀ ਨਾਂ ਰੱਖਤਾ ਸੀ ਲੋਕਾਂ ਨੇ ਉਸ ਟ੍ਰੇਨ ਦਾ, ਕਿਉਂਕਿ ਬਠਿੰਡਾ ਖਾਸ ਕਰਕੇ ਮਾਲਵਾ ਹਲਕਾ ਜਿਹੜਾ ਇਲਾਕਾ ਪੰਜਾਬ ਦਾ ਜਿਹਦੇ 'ਚ ਕੈਂਸਰ ਦੀ ਬਹੁਤ ਵੱਡੀ ਨਾਮਰਾਦ ਬਿਮਾਰੀ ਆ ਜਿਹੜੀ ਉਹ ਫੈਲੀ ਹੋਈ ਆ, ਹੈ ਨਾ। ਤਾਂ ਉਹ ਮੈਂ ਤੁਹਾਨੂੰ ਥੋੜ੍ਹਾ ਦੂਰੋਂ ਲੈ ਕੇ ਜਾ ਰਿਹਾ ਉੱਥੇ ਤਾਂ ਕਿ ਲੋਕਾਂ ਨੂੰ ਥੋੜ੍ਹਾ ਰਾਹ ਵੀ ਪਤਾ ਲੱਗ ਜਾਵੇ ਯਾਰ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਬੰਦਾ ਮੈਂ ਹਸਪਤਾਲ ਦੇ ਵਿੱਚੋਂ ਖੜ੍ਹ ਕੇ ਵੀ ਲਾਈਵ ਕਰ ਸਕਦਾ, ਉਹ ਨਹੀਂ ਹੁੰਦਾ। ਪਰ ਇਹ ਗੱਲ ਇਹ ਆ ਵੀ ਥੋੜ੍ਹਾ ਜਿਹਾ ਰਾਹ ਪਤਾ ਲੱਗ ਜਾਂਦਾ, ਅਗਲਾ ਕਹਿੰਦਾ ਵੀ ਹਾਂ ਯਾਰ ਇੱਥੋਂ ਕੋਟਲੀ ਨੇ ਦਿਖਾਇਆ ਸੀ, ਇੱਧਰਲੇ ਪਾਸੇ ਇਹ ਸੀਗਾ। ਸੋ ਜ਼ਰੂਰ ਸ਼ੇਅਰ ਕਰਿਓ, ਕਾਰਨ ਹੈ ਕਿਉਂਕਿ ਕਿਸੇ ਦਾ ਕੋਈ ਭਲਾ ਹੋ ਜਾਂਦਾ ਯਾਰ, ਠੀਕ ਆ। ਆਉਣ ਵਾਲੇ ਸਮੇਂ 'ਚ ਆਏ ਹੈਗੇ ਹਾਂ ਇੱਥੇ, ਚਲੋ ਬੀਕਾਨੇਰ, ਤਾਂ ਮੇਰਾ ਵੀ ਫਰਜ਼ ਸੀਗਾ ਵੀ ਯਾਰ ਤੁਹਾਨੂੰ ਉਹ ਚੀਜ਼ਾਂ ਦਿਖਾਵਾਂ ਜਿਹੜੀਆਂ ਕਿ ਬੜੀਆਂ ਲੋੜੀਂਦੀਆਂ ਹਨ। ਸੋ ਖਾਸ ਕਰਕੇ ਮਾਲਵਾ ਖਿੱਤੇ ਦੇ ਵਿੱਚ ਫੈਲਿਆ ਹੋਇਆ ਜਿਹੜਾ ਕੈਂਸਰ ਆ ਉਹਦਾ ਟ੍ਰੀਟਮੈਂਟ ਆ ਜਿਹੜਾ ਬੀਕਾਨੇਰ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਦਾ ਕੀਤਾ ਜਾਂਦਾ। ਲਗਭਗ ਇਹ ਹਸਪਤਾਲ 1942 ਦੇ ਵਿੱਚ ਬਣ ਗਿਆ ਸੀਗਾ, ਠੀਕ ਹੈ। ਅਤੇ ਹੁਣ ਤਾਂ ਇਹ ਕੈਂਸਰ ਦਾ ਬਹੁਤ ਵੱਡਾ ਰਿਸਰਚ ਸੈਂਟਰ ਹੈ। ਹੁਣ ਉਹਦੇ ਕੀ ਹਾਲਾਤ ਆ ਉਹ ਵੀ ਦਿਖਾਵਾਂਗੇ। ਫਿਲਹਾਲ ਆਪਾਂ ਪਿੱਛੇ ਜਿਹੜਾ ਇੱਥੋਂ ਜੈਪੁਰ ਅਤੇ ਜੋਧਪੁਰ ਦੋਨੇ ਪਾਸੇ ਰਾਹ ਜਾਂਦਾ, ਤੁਸੀਂ ਜਿਹੜਾ ਹੈਗਾ ਆਪਾਂ ਕਹਿੰਦੇ ਇੱਥੋਂ ਆਪਾਂ ਜਿਹੜਾ ਹੈਗਾ ਖੱਬੇ ਮੁੜਾਂਗੇ ਜਿੱਧਰੋਂ ਆਪਾਂ ਕਹਿੰਦੇ ਪੰਜਾਬ ਵਾਲੇ ਪਾਸਿਓਂ ਆਈ ਜਾਂਦੇ ਹਾਂ, ਠੀਕ ਹੈ। ਤਾਂ ਕਿਉਂਕਿ ਇੱਥੇ ਜੇ ਆਪਾਂ ਗੱਲ ਕਰੀਏ ਬੀਕਾਨੇਰ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਪੱਧਰ 'ਤੇ ਖਾਸ ਕਰਕੇ ਹੋਰ ਵੀ ਬਹੁਤ ਹਸਪਤਾਲ ਨੇ, ਤਾਂ ਕਰਕੇ ਮੈਂ ਤੁਹਾਨੂੰ ਐਕਚੁਅਲ ਦੇ ਵਿੱਚ ਕਿਹੜੇ ਹਸਪਤਾਲ ਦੇ ਵਿੱਚ ਲੋਕ ਆਉਂਦੇ ਹੋ ਮੈਂ ਉਹ ਤੁਹਾਨੂੰ ਦੱਸਦਾ ਵੀ ਜਿੱਥੇ ਇਲਾਜ ਹੁੰਦਾ, ਠੀਕ ਹੈ। ਇਹ ਕਿਉਂਕਿ ਹੁਣ ਸਵੇਰ ਜਿਹੜਾ ਮੋਰਨਿੰਗ ਦਾ ਸਮਾਂ ਅਤੇ ਮੈਂ ਕਿਹਾ ਚਲੋ ਸਾਰਿਆਂ ਨੂੰ ਯਾਰ ਕੋਈ ਇਨਫੋਰਮੇਟਿਵ ਦੱਸੀਏ, ਤੁਸੀਂ ਵੀ ਜ਼ਰੂਰ ਜਿਹੜਾ ਹੈਗਾ ਇਹਨੂੰ ਅੱਗੇ ਜਿਹੜਾ ਸ਼ੇਅਰ ਕਰਿਓ। ਅਤੇ ਇੱਥੋਂ ਆਪਾਂ ਪਹੁੰਚਦੇ ਹਾਂ ਉਸ ਹਸਪਤਾਲ ਦੇ ਵਿੱਚ, ਠੀਕ ਹੈ। ਬੀਕਾਨੇਰ ਬੜਾ ਸੋਹਣਾ ਸ਼ਹਿਰ ਆ, ਦੇਖਣ ਵਾਲਾ ਸ਼ਹਿਰ ਆ। ਦੇਖੋ ਇਸ ਤਰ੍ਹਾਂ ਇਹਨਾਂ ਨੇ ਆਪਦੀਆਂ ਥਾਂ ਥਾਂ 'ਤੇ ਜਿਹੜੀਆਂ ਹੈਗੀਆਂ ਸਟੈਚੂ ਵਗੈਰਾ ਬਣਾਏ ਹੋਏ ਆ, ਅਤੇ ਦਿਨੇ ਮੈਂ ਤੁਹਾਨੂੰ ਸਾਰਾ ਕਿਲੇ ਵਗੈਰਾ ਵੀ ਦਿਖਾਊਂਗਾ ਇੱਥੋਂ ਦਾ, ਹੋਰ ਚੀਜ਼ਾਂ। ਇੱਥੇ ਊਠਾਂ ਦਾ ਦੁੱਧ ਵੀ ਮਿਲਦਾ ਇੱਥੋਂ ਤੱਕ, ਵੈਸੇ ਤਾਂ ਹੋਰ ਬਹੁਤ ਕੁਝ ਆ। ਇੱਥੋਂ ਦਾ ਕਿਲ੍ਹਾ ਹੈਗਾ, ਇੱਥੇ ਮੰਦਰ ਆ ਜਿਹਦੇ ਵਿੱਚ ਚੂਹੇ ਰਹਿੰਦੇ ਆ, ਹੈ ਨਾ, ਚੂਹਿਆਂ ਦੀ ਪੂਜਾ ਕੀਤੀ ਜਾਂਦੀ ਹੈ। ਹੋਰ ਬਹੁਤ ਕੁਝ ਚੀਜ਼ਾਂ ਬੀਕਾਨੇਰ ਇੱਕ ਸੋਹਣਾ ਸ਼ਹਿਰ ਹੈ, ਨਾਲ ਨਾਲ ਥੋੜ੍ਹਾ ਦੇਖ ਸਕਦੇ ਹੋ ਖੁੱਲ੍ਹਾ ਡੁੱਲਾ ਸ਼ਹਿਰ ਆ, ਕਿਉਂਕਿ ਉਹਨੂੰ ਐਂ ਲੱਗਦਾ ਹੁੰਦਾ ਘਰੇ ਬੈਠੇ ਨੂੰ ਪਤਾ ਨਹੀਂ ਬੀਕਾਨੇਰ 'ਚ ਜਾ ਕੇ ਰੋਲੀ ਨਾ ਜਾ ਗਿਆ, ਹੈ ਨਾ, ਅਤੇ ਪਤਾ ਨਹੀਂ ਕੀ ਹੋਣਾ। ਸੋ ਫਿਲਹਾਲ ਇੱਥੇ ਉਹ ਜਿਹੜਾ ਹੈਗਾ ਇਹ ਥੋੜ੍ਹੀ ਦੇਖ ਲਓ, ਇੱਧਰਲੇ ਪਾਸੇ ਇਹ ਬਿਲਡਿੰਗ 'ਚ ਆ ਜਾਂਦੀ ਹੈ, ਇੱਧਰਲੇ ਪਾਸੇ ਚੱਲ ਚੱਲ ਕੋਈ ਨਹੀਂ, ਇੱਥੋਂ ਹੀ ਚੱਲ ਕੋਈ ਨਹੀਂ, ਹਾਂ ਫਿਰ ਬਾਅਦ ਦੇ ਵਿੱਚ ਆਪਾਂ ਐਂਟਰ ਕਰਦੇ। ਇੱਥੋਂ ਜਿਹੜਾ ਹੈਗਾ ਜਿਵੇਂ ਹਰ ਥਾਂ ਦੇ ਉੱਤੇ ਜਿਵੇਂ ਇੱਧਰਲੇ ਪਾਸੇ, ਕਿਉਂਕਿ ਮੈਂ ਤੁਹਾਨੂੰ ਤਾਂ ਦੱਸਣਾ ਸੀਗਾ ਇਹ ਵੀ ਆਸੇ ਪਾਸੇ ਤਾਂ ਦਿਖਾਇਆ, ਜਿਵੇਂ ਇੱਧਰ ਜੀਵਨ ਰਕਸ਼ਾ ਨਿਊਰਨ ਸੈਂਟਰ, ਟਰੋਮਾ ਸੈਂਟਰ, ਇਹ ਤਾਂ ਕੁਝ ਕੁ ਜਿਹੜੇ ਹੈਗਾ ਪ੍ਰਾਈਵੇਟ ਹਸਪਤਾਲ ਹੁੰਦੇ ਆ, ਹੈ ਨਾ। ਕਈਆਂ ਨੂੰ ਵਿਚਾਰੇ ਪਹਿਲੀ ਵਾਰੀ ਆਇਆ ਹੁੰਦਾ ਉਹਦੇ ਉਦੋਂ ਛੱਲ ਲੈ ਜਾਂਦੇ ਜਿੰਨਾ ਆਉਂਦਾ, ਠੀਕ ਆ। ਆਪਾਂ ਉੱਤੋਂ ਨਹੀਂ ਚੱਲਣਾ ਇੱਕ ਵਾਰੀ, ਇੱਥੋਂ ਸ਼ੁਰੂ ਹੁੰਦਾ ਇੱਕ ਮਿੰਟ ਜਿਹੜਾ ਹਸਪਤਾਲ ਆ, ਜਿਵੇਂ ਆਪਾਂ ਅੱਗੇ ਪ੍ਰਿੰਸ ਵਿਜੇ ਸਿੰਘ ਮੈਮੋਰੀਅਲ ਟਰੋਮਾ, ਇੱਥੋਂ ਜੇ ਤੁਸੀਂ ਸਿੱਧਾ ਵੀ ਜਾ ਸਕਦੇ ਹੋ, ਪਰ ਮੈਂ ਤੁਹਾਨੂੰ ਸਾਰੇ ਦੇ ਜਿਹੜੇ ਹੈਗੇ ਇੱਕ ਵਾਰੀ ਦਿਖਾ ਦਿਆਂ। ਚੱਲ ਅੱਗੇ, ਮਾੜਾ ਕੁੱਤਾ ਪਿਆ ਦੇਖ ਲਈ, ਮੈਂ ਜਗਦੀਪ ਦੱਸੂੰਗਾ ਜਦੋਂ ਆਇਆ ਬਾਈ ਤੈਨੂੰ, ਕੋਈ ਨਹੀਂ ਕਾਲ ਕਰ ਦਿਆਂਗੇ। ਅਤੇ ਇਹ ਜਿਹੜਾ ਹਸਪਤਾਲ ਹੈ ਜਿਹੜਾ ਇੱਧਰ ਦੇਖੀ ਜਾਂਦਾ, ਸਾਰੀ ਕਾਂਧਾ ਕਾਂ ਜਾ ਕੇ ਤੁਹਾਨੂੰ ਸਾਰੇ ਦਿਖਾਵਾਂਗੇ, ਠੀਕ ਆ। ਫਿਲਹਾਲ ਆਪਾਂ ਕਹਿੰਦੇ 9 ਵਜੇ OPD ਚੱਲਦੀ ਹੈ, ਕਿਉਂਕਿ ਹਜੇ ਟਾਈਮ ਪਿਆ ਲਗਭਗ ਮੈਂ ਘੰਟਾ ਪਹਿਲਾਂ ਹੀ ਜਿਹੜਾ ਸ਼ੁਰੂ ਕਰ। ਇਹਦੇ ਕਾਫੀ ਗੇਟ ਆ, ਇਹਦੇ ਵਿੱਚੋਂ ਵੀ ਤੁਸੀਂ ਜਿਹੜਾ ਹੈਗਾ ਐਂਟਰ ਹੋ ਸਕਦੇ ਹੋ। ਅਤੇ ਇਦੋਂ ਗਾਂ ਅੱਗੇ ਵੀ ਚੱਲ ਤੁਰਿਆ ਚੱਲ। ਸੋ ਇਹ ਜਿਹੜਾ ਹੈਗਾ ਸਾਰਾ ਕੈਂਸਰ ਹੋਸਪਿਟਲ ਹੈ ਜਿਹਨੂੰ ਆਪਾਂ ਅੱਗੇ, ਇਹਦੇ 'ਚ ਵੈਸੇ ਇਕੱਲਾ ਕੈਂਸਰ ਦਾ ਨਹੀਂ, ਹੋਰ ਕਿਉਂਕਿ ਜਿਵੇਂ ਆਪਾਂ ਕਹੇ PGI ਹੋ ਗਿਆ ਜਾਂ ਹੈ ਨਾ ਏਮਜ਼ ਹੋ ਗਿਆ, ਉਹਦੇ 'ਚ ਸਾਰੇ ਤਰ੍ਹਾਂ ਦੇ ਹੁੰਦੇ। ਇਹ ਸਾਰੇ ਦੇ ਸਾਰੇ ਦਰਵਾਜ਼ਾ 3 ਹੋ ਗਏ, ਆਹ ਆਪਣਾ ਅੱਗੇ ਚੌਥਾ ਗੇਟ ਆ ਗਿਆ, ਠੀਕ ਹੈ। ਆਪਾਂ ਗਾਂ ਵਾਲੇ ਤੋਂ ਉੱਧਰੋਂ ਹੋਵਾਂਗੇ ਜਦੋਂ ਆਏ ਸੀਗੇ। ਅਤੇ ਕਾਫੀ ਵੱਡਾ ਹਸਪਤਾਲ ਹੈ, ਠੀਕ ਹੈ। ਸੋ ਜੇ ਕਦੇ ਮੰਨ ਲਓ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਇੱਕ ਅੱਧਾ ਗੇਟ ਵੀ ਲੰਘ ਗਿਆ ਤਾਂ ਆਹ 5ਵਾਂ ਗੇਟ ਵੀ ਹੈ, ਇਹ ਵੀ ਇਹਦਾ ਹੀ ਆ। ਸੋ ਇਹ ਅਸਲ ਦੇ ਵਿੱਚ ਕਹਿੰਦੇ ਵੀ ਜੇ ਆਪਾਂ ਕਾਰ 'ਤੇ ਜਿਹੜਾ ਹੈਗਾ, ਕਿਉਂਕਿ ਸਫ਼ਰ ਜਦੋਂ 30-40 ਦਿਨ ਦਾ ਤੁਰ ਕੇ ਜਾਣਾ ਹੋਵੇ ਤਾਂ ਬਹੁਤ ਵੱਡਾ ਲੱਗਦਾ ਕੰਮ। ਸੋ ਤਾਂ ਕਰਕੇ ਇੱਧਰੋਂ ਵੀ ਜਿਹੜਾ ਹੈਗਾ ਤੁਸੀਂ ਆਹ 5ਵਾਂ 6ਵਾਂ ਗੇਟ ਫੇਰ ਹੈਗਾ, ਲਗਭਗ ਸਾਰੇ ਗੇਟ ਆ ਇੱਧਰੋਂ। ਜੇ ਤੁਸੀਂ ਇੱਥੇ ਜਿੱਧਰੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੇ ਹੈਗੇ ਆ ਫੋਟੋਆਂ ਜਿਹੜਾ ਹੈਗਾ ਸਟੈਚੂ ਲੱਗਿਆ, ਇੱਧਰੋਂ ਵੀ ਤੁਸੀਂ ਐਂਟਰ ਕਰ ਸਕਦੇ ਹੋ ਇਹਦੇ 'ਚ, ਠੀਕ ਹੈ। ਤਾਂ ਸੁਣੋ ਮੈਂ ਹੋਰ, ਅਤੇ ਇਹ ਸਾਰੀ ਜਿਹੜੀ ਹੈਗੀ ਆ ਵੈਸੇ ਬਹੁਤ ਮਸ਼ਹੂਰ ਬਿਲਡਿੰਗ ਆ, ਅਤੇ ਹਰ ਇੱਕ ਨੂੰ ਵੈਸੇ ਪਤਾ ਹੀ ਆ ਇੱਥੇ। ਜੇ ਤੁਸੀਂ ਆਪਾਂ ਕਹਿੰਦੇ ਆਓ
ਤਾਂ ਅੱਗੇ ਜਾ ਕੇ ਤੁਹਾਨੂੰ ਮੈਂ ਹੁਣ ਐਂਟਰੀ ਕਰਕੇ ਅੰਦਰ ਦੇ ਹਾਲਾਤ ਵੀ ਦਿਖਾਊਂਗਾ ਹਸਪਤਾਲ ਦੇ ਕਿਸ ਤਰ੍ਹਾਂ ਦੇ ਨੇ। ਸੋ ਇਹ ਆਪਾਂ ਅੱਗੇ ਬੜਾ ਜਿਹੜਾ ਹੈਗਾ ਜ਼ਰੂਰੀ ਹੈ ਸਾਰਿਆਂ ਨੂੰ ਪਤਾ ਹੋਣਾ। ਸੋ ਇੱਕ ਮਿੰਟ ਮੈਂ ਜਿਹੜਾ ਹੈਗਾ ਵੈਸੇ ਤਾਂ ਹੁਣ ਜਿਹੜਾ ਆਪਾਂ ਗੱਲ ਕਰਕੇ ਇੱਥੋਂ ਹੀ ਐਂਟਰ ਕਰਦੇ ਹਾਂ ਠੀਕ ਹੈ। ਅਤੇ ਇੱਧਰਲੇ ਪਾਸੇ ਜੇ ਆਪਾਂ ਗੱਲ ਕਰਕੇ ਜੇ ਮੈਂ ਇੱਕ ਮਿੰਟ ਖੜ੍ਹ ਜਾ ਇੱਕ ਮਿੰਟ ਜੇ ਮੈਂ ਲਿਖਿਆ ਪਿਆ ਆਚਾਰੀਆ ਤੁਲਸੀ ਰੀਜਨਲ ਕੈਂਸਰ ਚਿਕਿਤਸਾ ਅਨੁਸੰਧਾਨ ਕੇਂਦਰ ਹੈ ਨਾ, ਤਾਂ ਇੱਥੇ ਜਿਹੜਾ ਹੈਗਾ ਇਹਨਾਂ ਦਾ ਨਾਮ ਆ ਇਹ ਹਸਪਤਾਲ ਦਾ ਨਾਂ ਆਚਾਰੀਆ ਤੁਲਸੀ ਰੀਜਨਲ ਕੈਂਸਰ ਚਿਕਿਤਸਾ ਏਵਾਂ ਅਨੁਸੰਧਾਨ ਕੇਂਦਰ ਰਿਸਰਚ ਸੈਂਟਰ ਆ, ਮਤਲਬ ਕੈਂਸਰ ਚੱਲ ਗਿਆ ਕਿਤੇ। ਸੋ ਇਹਦੇ 'ਚ ਇਹਦਾ ਇਹ ਨਾਮ ਹੈ ਜਿਹੜਾ ਜਿੱਥੇ ਆਪਾਂ ਕਹੀਏ ਲੋਕਾਂ ਨੇ ਆਉਣਾ ਹੁੰਦਾ ਇੱਧਰਲੇ ਪਾਸੇ ਕਰਨਾ। ਹੁਣ ਇੱਥੇ ਵੀ ਦੋ ਤਰੀਕੇ ਦੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਾਂ ਇੱਕ ਮਿੰਟ ਹੌਲੀ ਹੌਲੀ। ਉਹਦੇ 'ਚ ਇੱਕ ਤਾਂ ਇਹ ਆ ਵੀ ਜਿਹੜੇ ਤੁਸੀਂ ਜਿਹੜਾ ਹੈਗਾ ਡਾਕਟਰ ਪ੍ਰਾਈਵੇਟ ਵੀ ਦੇਖਦੇ ਆ ਘਰ ਵੀ ਦੇਖਦੇ ਆ, ਹੁਣ ਮੈਂ ਪਹਿਲਾਂ ਤੁਹਾਨੂੰ ਡਾਕਟਰਾਂ ਦੇ ਘਰ ਦਿਖਾਉਣਾ ਠੀਕ ਹੈ। ਅਤੇ ਇੱਕ ਮਿੰਟ ਹਾਂ, ਜਿਵੇਂ ਆ ਗਿਆ ਡਾਕਟਰ ਹਰਦੇਵ ਆ ਗਿਆ ਤੇਰਾ ਹਰਦੇਵ ਨਹਿਰਾ ਸੋਰੀ। ਸੋ ਇੱਥੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਵੀ ਡਾਕਟਰ ਘਰ ਵੀ ਬੈਠੇ ਦੇਖੇ ਨਾ ਮਰੀਜ਼ ਠੀਕ ਹੈ, ਕਿਉਂਕਿ ਸਾਨੂੰ ਆਟੋ ਵਾਲਿਆਂ ਨੇ ਇੱਕ ਨੇ ਦੱਸਿਆ ਕਹਿੰਦਾ ਵੀ ਬਾਈ ਤੁਸੀਂ ਘਰ ਦਿਖਾਉਣਾ ਹੈ। ਅਤੇ ਜਿਵੇਂ ਇੱਧਰ ਆ ਗਏ ਠੀਕ ਹੈ, ਅੱਗੇ ਚੱਲ ਚੱਲ ਜਿਵੇਂ ਹੁਣ ਇੱਧਰੋਂ ਆ ਗਏ ਠੀਕ ਹੈ ਇਹ ਹਸਪਤਾਲ। ਹੁਣ ਜਿਵੇਂ ਕਈਆਂ ਦੇ ਮੈਂ ਉਦੋਂ ਉਦੋਂ ਦੇਖਿਆ ਜਿਵੇਂ ਉਹ ਮਰੀਜ਼ ਖੜ੍ਹੇ ਹੈ ਠੀਕ ਹੈ, ਇੱਧਰ ਜਿਵੇਂ ਆ ਡਾਕਟਰ ਬੈਠੇ ਸੀਗੇ ਉਹ ਵਿਚਾਰੇ ਆ ਅਤੇ ਮੈਂ ਉੱਤਰ ਹੀ ਜਾਣਾ ਯਾਰ ਸਾਹਮਣੇ ਆ ਜਿਹੜਾ ਹੈਗਾ ਡਾਕਟਰ ਸੁਰਿੰਦਰ ਕੁਮਾਰ, ਤਾਂ ਤੁਸੀਂ ਦੇਖ ਸਕਦੇ ਜਿਹੜੇ ਇਹ ਮਰੀਜ਼ ਆ ਵਿਚਾਰੇ ਹੈ ਨਾ ਇੱਥੇ ਬੈਠੇ ਆ ਜਿਹਨੂੰ ਜਿਹਦੇ ਆਪਾਂ ਅੱਗੇ ਲਗਾਤਾਰ ਇਹ ਸਾਹਮਣੇ ਜਿਹੜਾ ਆਪਾਂ ਅੱਗੇ ਇਹ ਸਾਰੇ ਸਾਰੇ ਮਰੀਜ਼ ਤੋ ਇੱਧਰਲੇ ਪਾਸੇ ਹੁਣ 9 ਵਜੇ ਜਿਹੜੀ ਓ ਪੀ ਡੀ ਸ਼ੁਰੂ ਹੁੰਦੀ ਹੈ ਤੁਸੀਂ ਦੇਖ ਸਕਦੇ ਹੋ ਪੰਜਾਬ ਤੋਂ ਠੀਕ ਹੈ, ਜਿੰਨਾ ਇਹ ਸਾਰੇ ਸਾਰੇ ਵਿਚਾਰੇ ਬਾਹਰ ਬੈਠੇ ਇੱਥੇ ਆ ਕੇ ਆਪਾਂ ਕਿ ਜੇ ਦੇਖੀਏ ਤਾਂ ਹਰ ਸਟੇਟ ਦੇ ਬੰਦੇ ਇੱਥੋਂ ਜਿਹੜੇ ਹੈਗੇ ਆਉਂਦੇ ਆ। ਤਾਂ ਇਹ ਹਸਪਤਾਲ ਆ ਬਈ ਜਿੱਥੇ ਆਪਾਂ ਕਹੀਏ ਲੋਕ ਕੈਂਸਰ ਦਾ ਇਲਾਜ ਕਰਵਾਉਣ ਆਉਂਦੇ ਆ ਤੁਸੀਂ ਦੇਖ ਸਕਦੇ ਹੋ। ਸੋ ਹਜੇ ਕਿਉਂਕਿ ਆਪਾਂ ਅੰਦਰ ਜਾ ਕੇ ਤਾਂ ਡਿਸਟਰਬ ਨਹੀਂ ਕਰ ਸਕਦੇ ਵੀ ਕੀ ਹੁੰਦਾ, ਉਹ ਤਾਂ ਚਲੋ ਉਹਨਾਂ ਦਾ ਆਪਦਾ ਹੈ ਨਾ ਪਰਸਨਲ ਆ। ਸੋ ਇਹ ਜ਼ਰੂਰ ਯਾਰ ਇਹ ਚੀਜ਼ਾਂ ਸ਼ੇਅਰ ਕਰਿਆ ਕਰੋ, ਕੋਈ ਚਾਹੀਦੀਆਂ ਜਿਹੜੀਆਂ ਹੈਗੀਆਂ ਸਵਾਦ ਵਾਲੀਆਂ ਤਾਂ ਆਪਾਂ ਸਾਰੇ ਸ਼ੇਅਰ ਕਰਦੇ ਹਾਂ ਪਰ ਇਨਫੋਰਮੇਟਿਵ ਜ਼ਰੂਰ ਦੱਸਿਆ ਕਰੋ ਲੋਕਾਂ ਨੂੰ। ਸੋ ਤੁਸੀਂ ਇੱਥੇ ਆ ਕੇ ਜਿਹੜਾ ਹੈਗਾ ਆਪਦਾ ਇਲਾਜ ਜਿਹੜਾ ਹੈਗਾ ਖਾਸ ਕਰਕੇ ਕਰਾਉਂਦੇ ਆ। ਸੋ ਇਹ ਸੀਗਾ ਕੈਂਸਰ ਰਿਸਰਚ ਸੈਂਟਰ ਬੀਕਾਨੇਰ।